ਕਾਲਜ 'ਚ ਕੁੜੀ ਨਾਲ ਜ਼ਬਰਜਨਾਹ ਮਾਮਲੇ 'ਚ ਵੱਡਾ ਐਕਸ਼ਨ, ਨੌਕਰੀ ਤੋਂ ਕੱਢੇ ਪ੍ਰੋਫੈਸਰ, ਪ੍ਰਿੰਸੀਪਲ ਤੇ ਵੀ ਡਿੱਗੀ ਗਾਜ, ਬਾਹਰੋਂ ਮੁੰਡੇ ਆ ਕੇ ਕਰ ਗਏ ਸੀ ਕੁੜੀ ਦਾ ਰੇਪ। ਤਾਂ ਦੱਸ ਦਈਏ ਕਿ ਬਾਹਰੋਂ ਆ ਕੇ ਕੁਝ ਮੁੰਡਿਆਂ ਨੇ ਅੱਜ ਤੋਂ 28 ਦਿਨ ਪਹਿਲਾਂ ਰਿਪੂ ਦਮਨ ਕਾਲਜ, ਜੋ ਕਿ ਸਰਕਾਰੀ ਕਾਲਜ ਹੈ, ਉਸ ਦੇ ਵਿੱਚ ਪੜ੍ਹ ਰਹੀ ਇੱਕ ਕੁੜੀ ਦੇ ਨਾਲ ਗਲਤ ਹਰਕਤ ਕੀਤੀ, ਜ਼ਬਰਜਨਾਹ ਕੀਤਾ, ਜਿਸ ਤੋਂ ਬਾਅਦ ਹਾਇਰ ਐਜੂਕੇਸ਼ਨ ਦੀ 3 ਮੈਂਬਰੀ ਕਮੇਟੀ ਬਣਾਈ ਗਈ ਅਤੇ ਹੁਣ ਉਹਨਾਂ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਹੈ। 2 ਪ੍ਰੋਫੈਸਰਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ ਅਤੇ ਪ੍ਰਿੰਸੀਪਲ 'ਤੇ ਵੀ ਗਾਜ ਡਿੱਗੀ ਹੈ, ਪ੍ਰਿੰਸੀਪਲ ਨੂੰ ਵੀ ਲਾਈਨ ਹਾਜ਼ਰ ਕਰ ਲਿਆ ਗਿਆ ਹੈ ਤਾਂ 2 ਸਟਾਫ ਮੈਂਬਰ ਵੀ ਸਸਪੈਂਡ ਕੀਤੇ ਗਏ ਨੇ ਤਾਂ ਕਾਲਜ ਦੇ 5 ਸਟਾਫ ਮੈਂਬਰਾਂ ਦੇ ਖਿਲਾਫ ਐਕਸ਼ਨ ਲਿਆ ਗਿਆ ਹੈ ਤਾਂ ਸਰਕਾਰੀ ਰਿਪੂ ਦਮਨ ਕਾਲਜ ਵਿਖੇ ਰੇਪ ਹੋਇਆ ਸੀ, ਜਿਸ ਤੋਂ ਬਾਅਦ 28 ਦਿਨ ਬਾਅਦ ਫੈਸਲਾ ਸੁਣਾਇਆ 3 ਮੈਂਬਰ ਕਮੇਟੀ ਨੇ। ਕਾਲਜ ਦੇ 5 ਸਟਾਫ ਮੈਂਬਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ, 2 ਪ੍ਰੋਫੈਸਰਾਂ ਨੂੰ ਕਾਲਜ ਦੇ ਵਿੱਚੋਂ ਟਰਮੀਨੇਟ ਕਰ ਦਿੱਤਾ, ਯਾਨੀ ਕਿ ਨੌਕਰੀ ਤੋਂ ਕੱਢ ਦਿੱਤਾ ਹੈ, 2 ਸਟਾਫ ਮੈਂਬਰਾਂ ਨੂੰ ਸਸਪੈਂਡ ਕੀਤਾ ਹੈ ਅਤੇ ਕਾਲਜ ਦੀ ਪ੍ਰਿੰਸੀਪਲ ਨੂੰ ਵੀ ਲਾਈਨ ਹਾਜ਼ਰ ਕੀਤਾ ਹੈ। ਤਾਂ ਨਾਭਾ ਦੇ ਸਰਕਾਰੀ ਰਿਪੂ ਦਮਨ ਕਾਲਜ ਦੇ ਵਿੱਚ 27 ਮਾਰਚ ਨੂੰ 3 ਆਊਟਸਾਈਡਰ ਨੌਜਵਾਨ ਦੇ ਵੱਲੋਂ BA ਕਲਾਸ ਦੀ ਵਿਦਿਆਰਥਣ ਦੇ ਨਾਲ ਕਾਲਜ ਦੇ ਅੰਦਰ ਰੇਪ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਭਾਵੇਂ ਕਿ ਪੁਲਿਸ ਵੱਲੋਂ ਇਹਨਾਂ 3 ਆਰੋਪੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਗਿਆ। ਪਰ ਵੱਡੇ ਸਵਾਲ ਇਹ ਖੜੇ ਹੋ ਰਹੇ ਸੀ ਕਿ ਬਾਹਰੋਂ ਆ ਕੇ ਮੁੰਡੇ ਕਾਲਜ ਦੇ ਅੰਦਰ ਇਹ ਹਰਕਤ ਕਿਵੇਂ ਕਰ ਸਕਦੇ ਨੇ, ਬਾਹਰੋਂ ਕਾਲਜ ਦੇ ਅੰਦਰ ਕਿਵੇਂ ਆ ਸਕਦੇ ਨੇ ਆਊਟਸਾਈਡਰ, ਤਾਂ ਕਰਕੇ ਕੌਣ ਹੈ ਇਸ ਦਾ ਜ਼ਿੰਮੇਵਾਰ, ਪ੍ਰਿੰਸੀਪਲ ਜਿਹੜੇ ਕਾਲਜ ਦੇ ਵਿੱਚ ਪ੍ਰੋਫੈਸਰ ਪੜ੍ਹਾ ਰਹੇ ਨੇ ਉਹ, ਜਾਂ ਫਿਰ ਸੁਰੱਖਿਆ ਮੁਲਾਜ਼ਮ ਜਿਹੜੇ ਕਾਲਜ ਦੇ ਨੇ। ਜਿਸ ਤੋਂ ਬਾਅਦ ਸਾਰੀ ਜਾਂਚ ਕੀਤੀ ਗਈ ਅਤੇ ਹੁਣ 5 ਮੈਂਬਰਾਂ 'ਤੇ ਐਕਸ਼ਨ ਲਿਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ 2 ਪ੍ਰੋਫੈਸਰਾਂ ਨੂੰ ਨੌਕਰੀ ਤੋਂ ਕੱਢ ਦਿੱਤਾ, 2 ਸਟਾਫ ਮੈਂਬਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਅਤੇ ਪ੍ਰਿੰਸੀਪਲ ਜਿਹੜੀ ਹੈ ਕਾਲਜ ਦੀ, ਉਸ ਨੂੰ ਵੀ ਲਾਈਨ ਹਾਜ਼ਰ ਕਰ ਲਿਆ ਹੈ। ਵਿਭਾਗ ਵੱਲੋਂ ਜੀ 5 ਸਟਾਫ ਮੈਂਬਰਸ ਦੇ ਅਗੇਂਸਟ ਕਾਰਵਾਈ ਕੀਤੀ ਗਈ ਹੈ। ਉਹਨਾਂ ਦੇ ਵਿੱਚੋਂ 1 ਸਾਡੇ ਮੈਡਮ ਪ੍ਰਿੰਸੀਪਲ ਨੇ, 1 ਮੈਡਮ ਲਾਈਬ੍ਰੇਰੀਅਨ ਨੇ ਅਤੇ 1 ਸਾਡੇ ਪ੍ਰੋਫੈਸਰ ਨੇ, ਐਸੋਸੀਏਟ ਪ੍ਰੋਫੈਸਰ ਨੇ ਮੈਡਮ, ਅਤੇ ਉਸ ਤੋਂ ਇਲਾਵਾ 2 ਸਾਡੇ ਗੈਸਟ ਫੈਕਲਟੀ ਦੇ ਟੀਚਰਸ ਨੇ। ਇਹਨਾਂ ਦੇ ਕੀ ਆਰੋਪ ਲੱਗੇ ਸੀ ਜਾਂ ਖਾਮੀਆਂ ਪਾਈਆਂ ਗਈਆਂ, ਕਿਉਂ ਇਹਨਾਂ ਦੇ ਉੱਤੇ ਐਡਾ ਵੱਡਾ ਐਕਸ਼ਨ ਲਿਆ ਗਿਆ ਵਿਭਾਗ ਵੱਲੋਂ? ਉਹ ਜੀ, ਵਿਭਾਗ ਨੇ ਆਪਣੀ ਇਨਕੁਆਇਰੀ ਕੀਤੀ ਹੈ, ਜੋ ਵੀ ਹੈ ਵਿਭਾਗ ਕੋਲੋਂ ਪੂਰੀ ਡਿਟੇਲ ਹੈ। ਹੁਣ ਜਿਹੜੇ ਟਰਮੀਨੇਟ ਕੀਤੇ ਗਏ ਨੇ ਉਹਨਾਂ ਦੇ ਕੀ ਨਾਮ ਨੇ? ਟਰਮੀਨੇਟ ਕੀਤੇ ਨੇ ਉਹ, 1 ਮੈਡਮ ਕਰਮਪ੍ਰੀਤ ਨੇ ਅਤੇ 1 ਪ੍ਰੋਫੈਸਰ ਨਰਿੰਦਰ ਸਿੰਘ ਨੇ। ਅੱਛਾ, ਜਿਹੜੇ 3 ਨੇ ਉਹਨਾਂ ਦੇ ਖਿਲਾਫ਼ ਕੀ ਕਾਰਵਾਈ ਕੀਤੀ ਗਈ? 3 ਦੇ ਵਿੱਚੋਂ ਮੈਡਮ ਪ੍ਰਿੰਸੀਪਲ ਨੂੰ ਲਾਈਨ ਹਾਜ਼ਰ ਕੀਤਾ ਗਿਆ ਅਤੇ ਬਾਕੀ 2 ਲਾਈਬ੍ਰੇਰੀਅਨ ਮੈਡਮ ਅਤੇ 1 ਪ੍ਰੋਫੈਸਰ ਨੂੰ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਅਤੇ ਹੁਣ ਜਿਹੜੀ ਹੈਗੀ ਉਸ ਤੋਂ ਬਾਅਦ ਮਾਹੌਲ ਕਿਸ ਤਰ੍ਹਾਂ ਕਾਲਜ ਦਾ, ਹੁਣ ਕਿੰਨੀ ਕੁ ਜਿਹੜੀ ਹੈਗੀ ਆ ਉੱਥੇ ਇਨਕੁਆਇਰੀ ਹੁੰਦੀ ਆ ਜਾਂ ਕੋਈ ਬਾਹਰ ਨੂੰ ਦਾਖਲ ਤਾਂ ਨਹੀਂ ਕੀਤਾ ਜਾਂਦਾ ਇੱਥੇ? ਮੈਂ ਤਾਂ ਜੀ ਐਕਚੁਅਲੀ ਇਲੈਕਸ਼ਨ ਡਿਊਟੀ 'ਤੇ ਚੱਲ ਰਹੀ ਹਾਂ ਅਤੇ ਕੱਲ੍ਹ ਹੀ ਇਹ ਆਇਆ, ਕੱਲ੍ਹ ਤਾਂ ਮੈਂ ਕਾਲਜ ਨਹੀਂ ਜਾ ਪਾਈ। ਅਤੇ ਮਾਹੌਲ ਵੈਸੇ ਉਸ ਤੋਂ ਬਾਅਦ ਠੀਕ ਹੈ, ਮੈਡਮ ਨੇ ਪੂਰੀ ਸਟ੍ਰਿਕਟਨੈਸ ਕੀਤੀ ਹੋਈ ਹੈ ਅਤੇ ਆਊਟਸਾਈਡਰਸ ਦੀ ਐਂਟਰੀ ਵੀ ਹੁਣ ਬਹੁਤ ਜ਼ਿਆਦਾ ਮੈਡਮ ਨੇ ਹੋਰ ਜ਼ਿਆਦਾ ਮਤਲਬ ਸਟ੍ਰਿਕਟਨੈਸ ਵਧਾਈ ਹੋਈ ਹੈ।